गुड मॉर्निंग डियर स्टूडेंट्स, टुडे वी विल डिस्कस द कॉमन डिजीज इन ह्यूमन। तो आप कल किया सीगा कि कुछ आप डिजीजिज दिया नाम किए सीगे, कुछ उन्होंने कॉम्युनिटी टेस्ट किए सीगे या फिर उन्होंने वैक्सीन की सी। अज बेटा आप डिस्कस करांगे कुछ जिहड़ियां बीमारियां ने ह्यूमन बीइंग दे विच पाईआं जांदियां ने, जिहदे कि रीजन की हो सकते हैं बैक्टीरिया भी हो सकता है, वायरस भी हो सकता है, कुछ आप कहने प्रोटोजोन्स भी हो सकते हैं। तो जो भी आप कहने कि ऑर्गेनिजम है ह्यूमन बीइंग दे विच या एनिमल्स दे विच जो भी डिजीजिज परफॉर्म अप करते हैं उन्होंने के पैथोजन्स कहा जाता है। ये बेटा मेन इंपॉर्टेंट की हैगा तुहाडे कोल डिजीज़ का नाम है, तुहाडे कोल डिजीज़ का नाम भी पूछ सकते हैं, उसका पैथोजन की है, मोड ऑफ ट्रांसमिशन कि द्वारा आ की फैलता है, तो कि सिम्पटम जोड़े कि वो दिखाई देते हैं। हुण सब तो पहले आप गल करांगे बैक्टीरियल डिजीज़ की, जो बैक्टीरिया के नाल हुंदा है। छोटिया क्लासेस तो अपने दिमाग में हुंदा सी कि माइक्रो ऑर्गेनिजम बस सिर्फ एक माइक्रो ऑर्गेनिजम है, लेकिन माइक्रो ऑर्गेनिजम के भी आप कहने कि नंबर ऑफ जी आप कहने कि ब्रांचिज होंगे है, जिसे सब तो पहले आप गल करांगे बैक्टीरियल डिजीज़ की, जिसे पहले आप डिजीज़ का नाम करांगे दैट इज टाइफाइड, कॉमन जी अपने को डिजीज़ हैगी है, जिसे जो पैथोजन है साल्मोनेला की टाइफी है। तो साल्मोनेला टाइफी जो कि कितने ट्रांसमिट करता है, मोड ट्रांसमिशन होंगी हैगी है, जितने कि फीकल ओरल मैटर खुले के जो आप कहने है जो स्टूल पास आउट किया जाता फीकल मैटर पाए है, वो आप कहने है कि किसी हवा के द्वारा एक जगह तो दूसरी जगह तक जा सकते हैं, या जो भी आप कहने है जिन्हें कि अपने को मक्खियाँ वगैरह होंदिया ने वह भी जो कि ट्रांसमिट कर सकती हैं। सिम्पटम्स की हुंदा है, हाई फीवर हुंदा है, लो पल्स रेट जो कि बहुत ज़्यादा स्लो हो जाता है, और फ्रीकुएंट स्टूल थोड़ी थोड़ी देर बाद जो कि स्टूल पास ऑन होंगे है। सैकेंड है बेटा यदा भी आप नाम जो कि बड़ी बारी सुनिया होगा, जिस तरीके अज आप गल कर रहे हैं करोना की गल कर रहे हैं, तो करोना की जो आप कह सकते हैं कि क्रिटिकल जी अपने को फॉर्म हैगी निमोनिया की, कि निमोनिया का कि विगड़िया हुआ जो कि रूप हुंदा है, जरा कि निमोनिया हैगा वो जो पैथोजन है दैट इज़ द स्ट्रेप्टोकोकस निमोनाई, जो आप कहने कि द्वारा आता है स्प्यूटम थुक के द्वारा, कितने भी आप कहने है जो पेशेंट है वो कहना कि स्पिट आउट कर दे, तो उस कि हवा के जोड़े आप कहने है कि बैक्टीरिया होंगे ने, या आप कहने है किसी की वॉटर के अंदर जो कि पास ऑन हो जाने वो जोड़े कि ट्रांसमिट करते हैं। और ये सिम्पटम्स की होंगे है, नो प्रॉपर एक्सचेंज ऑफ गैसेज, क्योंकि जो एल्वियोलाइज होंदिया है उन्होंने अंदर कि म्यूकस जो कि कलैक्ट हो जाता है, जो एल्वियोलाइज के म्यूकस के नाल फिलअप हो गया तो कोई भी आप कहीं जगह नहीं बचनी हैगी एल्वियोलाइज के किसी भी एयर के पास ऑन होंगी एयर को स्टोर करने वास्ते, जिदे करके अगर लंग्स के एयर ही नहीं होगी तो उस दौरान कि जो आप कहने कि प्रॉपरली ब्रीदिंग डिफिकल्टी होगी, जिदे नाल कि कोई भी एक्सचेंज ऑफ गैसिज नहीं होंगी है, सह लैन में जी कि प्रॉब्लम आती है। तीसरे बेटा अपने को डिजीज उस तो बाद अपने को वायरल डिजीज, वायरल के सब तो पहला है अपने को कॉमन कोल्ड, तो कॉमन कोल्ड जिम्मे आप कहने कि कोई भी इलाज ही नहीं है, यद इलाज क्यों नहीं है क्योंकि जो कि वायरस हमेशा हवा के फैलता रहता है, असं उसको किसी भी तरीके कि रोक नहीं सकते है, जिदे आप कहने पैथोजन दैट इज़ द रहाइनो वायरस। रहाइनो का मतलब की होंगे है जिस वायरस के आर एन ए के जेनेटिक मटीरियल हों, और ये क्या मोड ऑफ ट्रांसमिशन की है ड्रॉपलेट इनफेक्शन, जो हम आप गल करते हैं कि मास्क जो कि लगा के रखो तो भी कि ड्रॉपलेट इनफेक्शन जी करोना के होंगी है, सेम उस तरीके होंगी कि ड्रॉपलेट जी कि इनफेक्शन के दौरान जो कि फैलता है, मनिया जाता है कि जो कोई भी स्नीज आउट करता है तो उस दौरान की है घट्टो घट 3000 जो मॉलीक्यूल्स है कहते कि हवा के फैलते रहते हैं, जिस दे नाल आपां कहिंदे कोई भी परसन जदों उहनूं हेल हक करदा हैगा तो जिहड़े कि वायरस उहनां दे अंदर जा के जिहड़े कि एंटर कर जांदे हैगे, जिहदे विच आपां कहिंदे सिम्पटम्स की हुंदे ने नेजल कंजेशन नक जिहड़ा कि बंद हो जाणा, जिहड़ा कि एक्सेसिव जिहड़े कि नेजल सेक्रीशन जिहड़े कि परफॉर्म अप हो जाणगे, सोर थ्रोट गला जिहड़ा कि पक जांदा हैगा, कफ एंड हेडेक, और इही आपां कहिंदे कि सिम्पटम किहदे विच हैगे ने करोना दे विच होंदे ने, सिर्फ इन्ना कि जो आप कहने है कि जो कि कन्वर्ट हो जाता है निमोनिया के कॉमन कोल्ड के जो निमोनिया के कन्वर्ट हो जाता है एल्वियोलाइज प्रॉपरली ब्लॉकेज हो जाती है, तो उस दौरान आप कहने कि सह लैन जी तकलीफ होंगी है
ਜਿਸ ਦੌਰਾਨ ਕਿ ਆਕਸੀਜਨ ਵੀ ਪ੍ਰੋਵਾਈਡ ਕੀਤੀ ਜਾਂਦੀ ਹੈਗੀ ਹੈ ਪੇਸ਼ੈਂਟ ਨੂੰ, ਔਰ ਕਈ ਵਾਰੀ ਉਸਨੂੰ ਕਿ ਵੈਂਟੀਲੇਟਰ ਦੇ ਉੱਪਰ ਜਿਹੜਾ ਕਿ ਆ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਸੈਕਿੰਡ ਹੈ ਬੇਟਾ ਆਪਣੇ ਕੋਲ ਮਾਊਸ। ਆਪਾਂ ਪਲੱਸ ਵਨ ਦੇ ਵਿੱਚ ਵੀ ਪੜ੍ਹਿਆ ਸੀਗਾ ਜਿਹੜੇ ਸਲੀਵਰੀ ਗਲੈਂਡਸ ਹੈਗੇ ਨੇ, ਉਹਦਾ ਜਿਹੜਾ ਪੈਰੋਟਿਡ ਗਲੈਂਡ ਹੈਗਾ, ਜਦੋਂ ਕਹਿੰਦੇ ਕਿ ਉਹਦੇ ਵਿੱਚ ਵਾਇਰਸ ਅਟੈਕ ਕਰਦਾ ਹੈਗਾ ਤਾਂ ਇਨਫੈਕਟਿਡ ਹੋ ਜਾਂਦਾ। ਇਨਫੈਕਸ਼ਨ ਦੇ ਨਾਲ ਕੀ ਹੁੰਦਾ ਹੈਗਾ ਕਿ ਕੰਨਾਂ ਦੇ ਦੋਨੋਂ ਸਾਈਡ ਦੇ ਦੌਰਾਨ, ਇੱਕ ਸਾਈਡ ਵੀ ਹੋ ਸਕਦੀ ਦੋਨਾਂ ਦੇ ਦੌਰਾਨ, ਉਸ ਦੇ ਜਿਹੜਾ ਕੰਨਾਂ ਦੇ ਨੇੜੇ ਕੀ ਹੋਣਾ ਕਿ ਸਵੈਲਿੰਗ ਜਿਹੜੀ ਕਿ ਇਨਫਲਮੇਸ਼ਨ ਅਪੀਅਰ ਅਪ ਹੋ ਜਾਂਦੀ ਹੈਗੀ ਹੈ। ਤਾਂ ਉਹਦੇ ਵਿੱਚ ਜਿਹੜਾ ਆਪਣੇ ਕੋਲ ਪੈਥੋਜਨ ਹੈ ਪੈਰਾਮਿਕਸ ਹੋਣਾ ਕੀ ਆ ਵਾਇਰਸ ਹੁੰਦਾ ਹੈਗਾ, ਇਹ ਜਿਹੜਾ ਕਿ ਡ੍ਰੋਪਲੈਟ ਇਨਫੈਕਸ਼ਨ ਦੁਆਰਾ ਕਿ ਪਾਸ ਆਨ ਕਰਦਾ ਹੈਗਾ। ਆਮ ਤੌਰ 'ਤੇ ਜ਼ਿਆਦਾਤਰ ਜਿਹੜੇ ਕਿ ਵਾਇਰਸਿਸ ਹੁੰਦੇ ਹੈਗੇ ਨੇ ਉਹ ਡ੍ਰੋਪਲੈਟ ਇਨਫੈਕਸ਼ਨ ਦੁਆਰਾ ਜਿਹੜੇ ਕਿ ਟਰਾਂਸਮਿਟ ਕਰਦੇ ਹੈਗੇ ਨੇ। ਇਹਦੇ ਵਿੱਚ ਆਪਣੇ ਕੋਲ ਸਿਮਟਮਸ ਕੀ ਹੁੰਦੇ ਨੇ, ਸਵੈਲਿੰਗ ਆਫ ਦਾ ਪੈਰੋਟਿਡ ਗਲੈਂਡ, ਠੀਕ, ਕੰਨਾਂ ਦੇ ਨਜ਼ਦੀਕ ਅਤੇ ਆਪਾਂ ਕਹਿੰਦੇ ਕਿ ਸਵੈਲਿੰਗ ਅਪੀਅਰ ਅਪ ਹੋ ਜਾਂਦੀ ਹੈਗੀ ਹੈ। ਅਗਲੀ ਵਟਾ ਆਪਣੇ ਕੋਲ ਇੱਕ ਡਿਜ਼ੀਜ਼ ਹੈਗੀ ਆ ਮੀਜ਼ਲਸ, ਜਿਹਨੂੰ ਅਸੀਂ ਖਸਰਾ ਕਹਿੰਦੇ ਹੈਗੇ। ਅਤੇ ਇਹਦੇ ਵਿੱਚ ਜਿਹੜਾ ਕਿ ਜਿਹੜਾ ਪੈਥੋਜਨ ਆ ਦੈਟ ਇਜ਼ ਅ ਰੁਬੈਲਾ ਵਾਇਰਸ, ਇਹ ਵੀ ਡ੍ਰੋਪਲੈਟ ਜਿਹੜਾ ਕਿ ਇਨਫੈਕਸ਼ਨ ਦੁਆਰਾ ਹੁੰਦਾ ਹੈਗਾ, ਜਿਹਦੇ ਵਿੱਚ ਕੀ ਹੁੰਦਾ ਕਿ ਰੈੱਡ ਰੈਸ਼ਿਸ ਪਹਿਲਾਂ ਸਿਰਫ ਕਿ ਨੈੱਕ ਦੇ ਉੱਪਰ ਦਿਖਾਈ ਦਿੰਦੇ ਨੇ, ਹੌਲੀ ਹੌਲੀ ਜਿਹੜੇ ਕਿ ਛੋਟੇ ਛੋਟੇ ਜਿਹੜੇ ਕਿ ਰੈੱਡ ਦਾਣੇ ਹੁੰਦੇ ਹੈਗੇ ਨੇ ਪੂਰੀ ਬੋਡੀ ਦੇ ਉੱਪਰ ਜਿਹੜੇ ਕਿ ਸਪਰੈਡ ਕਰ ਜਾਂਦੇ ਹੈਗੇ। ਉਸ ਤੋਂ ਬਾਅਦ ਬੇਟਾ ਆਪਣੇ ਕੋਲ ਫੋਰਥ ਹੈਗਾ ਦੈਟ ਇਜ਼ ਦਾ ਡੇਂਗੂ, ਜਿਹੜਾ ਕਿਹਦੇ ਦੁਆਰਾ ਹੁੰਦਾ ਹੈਗਾ, ਫਲੇਵੀ ਰਿਬੋ ਵਾਇਰਸ ਦੁਆਰਾ ਹੁੰਦਾ ਹੈਗਾ। ਜਿਹੜਾ ਆਪਣੇ ਕੋਲ ਕੀ ਆ ਮੋਡ ਆਫ ਟਰਾਂਸਮਿਸ਼ਨ ਕੀ, ਇਹਦੇ ਵਿੱਚ ਕੀ ਆ ਏਡੀਸ ਅਜਿਪਟੀ, ਜਿਹੜੀ ਆਪਾਂ ਕਹਿੰਦੇ ਮਸਕੀਟੋ ਦੀ ਜਿਹੜੀ ਕਿ ਇੱਕ ਸਪੀਸੀਜ਼ ਹੈਗੀ ਆ। ਤਾਂ ਮਸਕੀਟੋ ਦੇ ਉੱਪਰ ਕੀ ਆ ਜਿਹੜਾ ਕਿ ਵਾਇਰਸ ਹੁੰਦਾ ਹੈਗਾ, ਜਦੋਂ ਮਸਕੀਟੋ ਕੀ ਆ ਕਿਸੇ ਵੀ ਪਰਸਨ ਨੂੰ ਬਾਈਟ ਅਪ ਕਰਦਾ ਹੈਗਾ ਅਤੇ ਵਾਇਰਸ ਨੂੰ ਉਹਦੇ ਅੰਦਰ ਕੀ ਆ ਛੱਡ ਦਿੰਦਾ, ਉਹਦੇ ਬਲੱਡ ਦੇ ਵਿੱਚ ਛੱਡ ਦਿੰਦਾ ਹੈਗਾ, ਜਿਹਦੇ ਕਰਕੇ ਜਿਹੜਾ ਕਿ ਡੇਂਗੂ ਅਪੀਅਰ ਅਪ ਹੁੰਦਾ ਹੈਗਾ। ਜਿਹੜਾ ਡੇਂਗੂ ਹੁੰਦਾ ਬੇਟਾ ਦੋ ਤਰ੍ਹਾਂ ਦਾ ਹੁੰਦਾ ਹੈਗਾ, ਇੱਕ ਕਲਾਸੀਕਲ ਹੁੰਦਾ ਹੈ ਅਤੇ ਹਿਮੋਰੀਜ਼ਿਕ ਹੁੰਦਾ ਹੈਗਾ। ਕਲਾਸਿਕ ਦੇ ਵਿੱਚ ਤਾਂ ਕੀ ਆ ਪੇਨ ਬਿਹਾਈਂਡ ਆਈਜ਼, ਅੱਖਾਂ ਦੇ ਜਿਹੜੇ ਕਿ ਪਿਛਲੀ ਸਾਈਡ ਦੇ ਉੱਪਰ ਜਿਹੜਾ ਆਪਾਂ ਕਹਿੰਦੇ ਕਿ ਇਹਨਾਂ ਜਗ੍ਹਾ ਦੇ ਉੱਪਰ ਕੀ ਆ ਦਰਦ ਹੋਣਾ ਸ਼ੁਰੂ ਹੋ ਜਾਂਦਾ, ਮਸਲ ਪੇਨ ਹੁੰਦੀ ਹੈਗੀ ਆ, ਰੈਸ਼ਿਸ ਆਨ ਦਾ ਬੋਡੀ ਦੇ ਉੱਪਰ ਜਿਹੜੇ ਕੀ ਆ ਜਿਹੜੇ ਲਾਲ ਨਿਸ਼ਾਨ ਜਿਹੜੇ ਕੀ ਆ ਪੈ ਜਾਂਦੇ ਹੈਗੇ। ਲੇਕਿਨ ਦੂਸਰਾ ਆਪਾਂ ਗੱਲ ਕਰਦੇ ਹਿਮੋਰੀਜ਼ਿਕ, ਹਿਮੋਰੀਜ਼ਿਕ ਦਾ ਮਤਲਬ ਕੀ ਹੁੰਦਾ ਬਲੀਡਿੰਗ ਅਪੀਅਰ ਅਪ ਹੋ ਜਾਣ। ਉਹਦੇ ਵਿੱਚ ਕੀ ਹੁੰਦਾ ਹੈਗਾ ਬਲੀਡਿੰਗ ਫਰੋਮ ਓਪਨਿੰਗ, ਅੱਖਾਂ ਦੇ ਵਿੱਚੋਂ, ਕੰਨਾਂ ਦੇ ਵਿੱਚੋਂ, ਜਾਂ ਆਪਾਂ ਕਹਿੰਦੇ ਕਿ ਕਈ ਵਾਰੀ ਕੀ ਕੋਈ ਕਿ ਸਕਿਨ ਬਿਊਜ਼ਿੰਗ ਹੁੰਦੀਆਂ ਨੇ। ਸਕਿਨ ਬਿਊਜ਼ਿੰਗ ਦਾ ਮਤਲਬ ਕਿ ਕਿਤੇ ਕੋਈ ਵੀ ਝਰੀਟ ਵੱਜੀ ਹੋਈ ਹੈਗੀ ਆ ਜਾਂ ਕਿਤੇ ਕੋਈ ਆਪਾਂ ਕਹਿੰਦੇ ਕੀ ਆ ਕੱਟ ਲੱਗਿਆ ਹੋਇਆ ਹੈਗਾ, ਤਾਂ ਉਹਦੇ ਦੌਰਾਨ ਜਿਹੜੀ ਕਿ ਬਲੀਡਿੰਗ ਅਪੀਅਰ ਅਪ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਜਿਹਦੇ ਵਿੱਚ ਆਪਾਂ ਕਹਿੰਦੇ ਕਿ ਵੀਕ ਪਲਸ, ਪਲਸ ਬਹੁਤ ਜ਼ਿਆਦਾ ਕੀ ਆ ਘੱਟ ਜਾਂਦੀ ਹੈਗੀ, ਡਿਫੀਕਲਟ ਇਨ ਬਰੀਦਿੰਗ, ਔਰ ਸਾਹ ਲੈਣ ਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈਗੀ। ਉਸ ਤੋਂ ਬਾਅਦ ਬੇਟਾ ਹੈਗਾ ਆਪਣੇ ਕੋਲ ਚਿਕਨ ਗੁਣੀਆਂ, ਕਈ ਸਾਲ ਕਿ ਚਿਕਨ ਗੁਣੀਆਂ ਸੀਗਾ ਇਹ ਵੀ ਕਰੋਨਾ ਦੇ ਤਰ੍ਹਾਂ ਕਿ ਸਪਰੈਡ ਹੋਇਆ ਸੀ, ਜਿਸ ਦੌਰਾਨ ਬਹੁਤ ਜ਼ਿਆਦਾ ਡੈਂਗੀਆ ਮੌਤਾਂ ਹੋ ਗਈਆਂ ਸੀ ਖਾਸ ਕਰ ਅਮੈਰੀਕਾ ਦੇ ਵਿੱਚ। ਤਾਂ ਚਿਕਨ ਗੁਣੀਆਂ ਜਿਹੜਾ ਕੀ ਆ ਵਾਇਰਸ ਦਾ ਨਾਮ ਵੀ ਕੀ ਆ ਚਿਕਨ ਗੁਣੀਆਂ ਵਾਇਰਸ ਸੀ, ਇਸ ਕਰਕੇ ਮੈਂ ਇਕੱਲਾ ਵਾਇਰਸ ਲਿਖਿਆ ਹੈਗਾ। ਜਿਹੜਾ ਆਪਣੇ ਕੋਲ ਪੈਥੋਜਨ ਉਹਦਾ ਨਾਮ ਵੀ ਕੀ ਆ ਚਿਕਨ ਗੁਣੀਆਂ ਵਾਇਰਸ ਹੈਗਾ। ਅਤੇ ਇਹਦੀ ਮੋਡ ਆਫ ਟਰਾਂਸਮਿਸ਼ਨ ਕੀ ਆ ਏਡੀਸ ਅਜਿਪਟੀ, ਉਹ ਮਸਕੀਟੋ ਜਿਹੜਾ ਕਿ ਬਾਈਟ ਕਰਦਾ ਹੈਗਾ ਜਿਹੜਾ ਇਸ ਵਾਇਰਸ ਨੂੰ ਕੀ ਆ ਕਿਸੇ ਵੀ ਪਰਸਨ ਦੀ ਬੋਡੀ ਦੇ ਅੰਦਰ ਜਿਹੜਾ ਕੀ ਆ ਟਰਾਂਸਮਿਟ ਕਰ ਦਿੰਦਾ ਹੈਗਾ। ਇਹਦੇ ਵਿੱਚ ਕੀ ਆ ਸਡਨ ਔਨਸੈਟ ਆਫ ਫੀਵਰ, ਅਚਾਨਕ ਜਿਹੜਾ ਕੀ ਆ ਤੇਜ਼ੀ ਦੇ ਨਾਲ ਜਿਹੜਾ ਕੀ ਆ ਬੁਖਾਰ ਹੋ ਜਾਂਦਾ ਹੈਗਾ। ਕ੍ਰਿਪਲਿੰਗ ਜੁਆਇੰਟ, ਕ੍ਰਿਪਲਿੰਗ ਦਾ ਮਤਲਬ ਕੀ ਹੁੰਦਾ ਹੈਗਾ ਜਿਵੇਂ ਆਪਾਂ ਕਹਿੰਦੇ ਕਿ ਕੋਈ ਪਰਸਨ ਤੁਰ ਨਾ ਸਕਣ, ਅਨਏਬਲ ਟੂ ਵਾਕ, ਕਿਹੜੇ ਜੁਆਇੰਟਸ ਉਹਦੇ ਇੰਨੇ ਕੁ ਜ਼ਿਆਦਾ ਕ੍ਰਿਪਲ ਕਰ ਜਾਂਦੇ ਹੈਗੇ ਨੇ ਕਿ ਉਹਨੂੰ ਜਿਹੜੇ ਕਿ ਤੁਰਨ ਦੇ ਵਿੱਚ ਜਿਹੜੀ ਕਿ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈਗੀ ਹੈ। ਫੀਵਰ ਇਜ਼ ਬਾਈਫੇਜ਼ਿਕ, ਦੋ ਫੇਜ਼ਿਕ ਦੇ ਵਿੱਚ ਹੁੰਦਾ ਹੈਗਾ, ਜਿਸ ਤਰੀਕੇ ਨਾਲ ਆਪਾਂ ਕਹਿੰਦੇ ਹੈਗੇ ਕਿ ਸਵੇਰੇ ਹੋ ਗਿਆ ਤਾਂ ਅਗਲੇ ਦਿਨ ਦਾ ਆਪਾਂ ਕਹਿੰਦੇ ਹੈਗੇ ਹਾਂ ਕਿ ਆ ਸ਼ਾਮ ਨੂੰ ਹੋਊਗਾ, ਇਹ ਨਹੀਂ ਕਿ ਲਗਾਤਾਰ ਜਿਹੜਾ ਕਿ ਆਪਣੇ ਕੋਲ ਚੜ੍ਹਦਾ ਰਹਿੰਦਾ ਹੈਗਾ ਬੁਖਾਰ, ਉਸਨੂੰ ਬਾਈਫੇਜ਼ਿਕ ਕਹਿੰਦੇ ਹੈਗੇ ਆ। ਲਿੰਫੋਡੈਨੋਪੈਥੀ, ਲਿੰਫੋਡੈਨੋਪੈਥੀ ਦਾ ਮਤਲਬ ਕਿ ਲਿੰਫ ਜਿਹੜੀਆਂ ਨੋਡਸ ਹੈਗੀਆਂ ਨੇ ਉਹ ਇਨਫੈਕਟਡ ਹੋ ਜਾਂਦੀਆਂ ਹੈਗੀਆਂ, ਜਿਹਨਾਂ ਨੇ ਕਹਿੰਦੇ ਕਿ ਲਿੰਫੋਸਾਈਟਸ ਜਿਹੜੇ ਕਿ ਸਕ੍ਰੀਟ ਕਰਨੇ ਹੈਗੇ ਸਕ੍ਰੀਟ ਕਰਨੇ ਔਰ ਸਾਡੀ ਬੋਡੀ ਨੂੰ ਜਿਹੜੀ ਕਿ ਪ੍ਰੋਟੈਕਸ਼ਨ ਪ੍ਰੋਵਾਈਡ ਕਰਨੀ ਹੈਗੀ। ਉਸ ਦੌਰਾਨ ਕਿ ਲਿੰਫੋਡੈਨੋਪੈਥੀ ਅਪੀਅਰ ਅਪ ਹੋ ਜਾਂਦੀ, ਜਿਹੜੇ ਲਿੰਫ ਨੋਡਸ ਹੁੰਦੇ ਹੈਗੇ ਨੇ ਉਹਦੇ ਅੱਗੇ ਸਵੈਲ ਅਪ ਕਰ ਜਾਂਦੇ ਹੈਗੇ। ਦੂਸਰਾ ਹੈਗਾ ਕੰਜਕਟਿਵਿਟੀਜ਼, ਕੰਜਕਟਿਵਿਟੀਜ਼ ਦਾ ਮਤਲਬ ਕੀ ਹੁੰਦਾ ਹੈਗਾ ਆਈਸ ਦੀਆਂ ਕਿ ਲੇਅਰਸ ਹੁੰਦੀਆਂ ਹੈਗੀਆਂ ਨੇ, ਆਊਟਰਮੋਸਟ ਲੇਅਰ ਹੁੰਦੀ ਹੈਗੀ ਆ ਉਹ ਇਨਫਲਾਮੇਟ ਕਰ ਜਾਂਦੀ ਹੈਗੀ, ਔਰ ਰੈਡਿਸ਼ ਆਈਜ਼ ਅਪੀਅਰ ਅਪ ਹੁੰਦੀਆਂ ਹੈਗੀਆਂ, ਜਿਹਦੇ ਦੌਰਾਨ ਆਪਾਂ ਕਹਿ ਸਕਦੇ ਹਾਂ ਕਿ ਅੱਖਾਂ 'ਚ ਜੋ ਪਾਣੀ ਨਿਕਲਦਾ ਹੈਗਾ ਉਹਦੇ ਰਾਹੀਂ ਜਿਹੜੀ ਆਪਾਂ ਕਹਿੰਦੇ ਹਾਂ ਕਿ ਡਿਜ਼ੀਜ਼ ਜਿਹੜੀ ਕੀ ਆ ਦੂਸਰੇ ਪਰਸਨ ਤੱਕ ਜਿਹੜੀ ਕੀ ਆ ਪਾਸ ਆਨ ਹੋ ਸਕਦੀ ਹੈਗੀ। ਉਸ ਤੋਂ ਬਾਅਦ ਹੈਗਾ ਬਟ ਆਪਣੇ ਕੋਲ ਕੀ ਆ ਪ੍ਰੋਟੋਜੋਨ ਡਿਜ਼ੀਜ਼, ਇੱਥੋਂ ਤੱਕ ਆਪਾਂ ਕੀ ਵਾਇਰਲ ਡਿਜ਼ੀਜ਼ ਦੀ ਗੱਲ ਕੀਤੀ ਸੀ। ਨੈਕਸਟ ਆਪਣੇ ਕੋਲ ਪ੍ਰੋਟੋਜ਼ੋਨ, ਜਿਹਦੇ ਵਿੱਚ ਪਹਿਲੀ ਹੈਗੀ ਆਪਣੇ ਕੋਲ ਅਮੀਬਾਇਸਿਸ, ਜਿਹਦੇ ਵਿੱਚ ਆਪਣੇ ਕੋਲ ਕੀ ਆ ਆਪਣੇ ਕੋਲ ਪੈਥੋਜਨ ਆ ਦੈਟ ਇਜ਼ ਦਾ ਐਂਡ ਅਮੀਬਾ ਹਿਸਟੋਲੀਟਿਕਾ ਹੁੰਦਾ ਹੈਗਾ।
जिदे विच आपां कहिंदे किहड़े कि मोड ऑफ ट्रांसमिशन की है फीकल ओरल मैटर हो सकदा या कुछ ने कि फ्लाइज होंदियां ने जिहड़ी आपणे जां कॉकरोच हुंदे हैगे ओह भी ट्रांसमिट कर सकदे ने इहदा कि सैक्सुअली ट्रांसमिटेड भी जिहड़ी कि आ पासन हो सकदी हैगी आ जिहदे विच आपां कहिंदे सिम्पटम्स की हुंदे ने ब्लड विद स्टूल स्टूल दे नाल कहिंदा कि ब्लड आउणा शुरू हो जांदा हैगा और पेन इन द एबडोमन पेट जिहड़ा कि दर्द रहना शुरू हो जांदा है थैंक यू बेटा